मिट्टी दे नाल धक्के बनाना सी, मिट्टी दे नाल धक्के बनाना सी। इस बब्बर शेर की कुर्बानी है, जरनैल रंगल के साथियों की कुर्बानी है, सारे बाजार के व्यापारियों फगवाड़े के वसनीकों जागरूक करके लंबा संघर्ष किया है। एनएटीआई झुकना पिया उन्होंने अपनी ड्राइंग स्टेटमेंट तब्दील करनी पड़ी। शहीदों के वारस होने के तुम हकदार नहीं, शहीद अली सरदार भगत सिंह की सोच के वारस तुम नहीं, बाबा बंदा सिंह बहादुर ते सरदार हरि सिंह गुरुए की सोच के तुम वारस नहीं। जो असं ऐलान किया जलंधर प्रेस क्लब के असी तीन काले ऑर्डिनेंसा के वक्ता सूबे के मुख्यमंत्री कैप्टन अमरिंदर सिंह इमान पत्र सौंपन जा रहे हैं। 300 किलोमीटर की लंबी यात्रा साइकिलों के उत्ते साढ़े चो कोई दोस्त घर नहीं जाएगा, वो सड़कों के उत्ते तंबुआ के होएगा, ता जो असी पंजाब के लोगों का ध्यान देश के अंदर किसान के खेत मजदूर को खत्म करने वाले ऑर्डिनेंस उत्ते लिया सकिए। घग्गर दरिया के उत्तों ही क्योंकि हरियाणा के कोल उसने रोका लाया सी, आ बैठे मेरे नाल हजारों की गिनती के योधे के नौजवान जिन्होंने घग्गर दरिया पार किया, पैदल चल के पानी की परवाह नहीं की, अपनी जान की परवाह नहीं की। मैसेज दिता मीडिया ने देश के लोगों, मैसेज दिता कि जो इस कदर किसान अंदोलन जुड़ चुके हैं, कोई लोग देश की केंद्रीय सरकार कोई हीला वरत रहे, कोई हक ना वरत रहे, ये अंदोलन इतिहासक हो। मैं सीधा करता साडे अंदोलन के बैठी होना सरकारी 90-90 साल तो वध मंगियां मुताबिक उन्होंने लोगों जिन्होंने देश भगती है राजनीति लोग इंसाफ पार्टी वाल सानू नहीं चाहिए वोटा। किसान ने वायदा किया कि कोई राजनीतिक लीडर पिंडा के लिए नहीं बन सकता, अभी उन्होंने हमायत करने समर्थन देने साडा निशाना मच्छी नहीं मच्छी की अख है। ਕਰੋਨਾ ਦੀ ਆੜ ਲੈਂਦੇ ਹੋਏ
मंत्रिमंडल दे विच तीन ऑर्डिनेंस लैके आंदे है। असी बहुत मारा दे नाल काम पूरा कीता, असी खेती दे नाल डूंघा संबंध रखण वाले बुद्धिजीवी लोगों दे नाल संपर्क कीता, ते जदों असी ऐलान कीता जलंधर प्रेस क्लब दे विच कि असी इहनां तीन काले ऑर्डिनेंसां दे वखरा सूबे दे मुख्यमंत्री कैप्टन अमरिंदर सिंह नूं असीं इमाम पत्र सौंपण जा रहे हैं। 300 किलोमीटर की लंबी यात्रा साइकिलों के उत्ते साढ़े च कोई दोस्त घर नहीं जाएगा, वो सड़कों के उत्ते तंबूआ के सोएगा, ता जो असीं पंजाब के लोगों का ध्यान इस देश के अंदर किसान के खेत मजदूर को खत्म करने वाले ऑर्डिनेंस के उत्ते लिया सकीए। इन्हां तीन काले कानूनां तीन काले खेती साथ दे नाम दे उत्ते बनाए हुए ऑर्डिनेंसां दे वखरा पंजाब विधानसभा च मता लैके आवे ते ओह मता केंद्र दी सरकार मोदी दी नींह खुलण वास्ते इह मता दिल्ली दी केंद्र सरकार नूं भेजा जावे, तां जो पंजाब दे लोकां दीआं भावनावां तों अवगत कराया जा सके, देश दे किसान दीआं भावनावां तों केंद्र दी सरकार नूं जाणू करवाया जा सके। तुहाडी जित होई, सूबा सरकार के मुख्यमंत्री ने तुरंत थोड़ी मंग मानते हुए हंगामी सैशन का ऐलान किया, तो पंजाब विधानसभा के अंदर बहुत संति दे नाल बीजेपी के दो MLA छड के 115 MLA ने बहुत संति दे नाल ये प्रस्ताव पास किया है। चेतावनी दी देश के प्रधानमंत्री नरेंद्र मोदी को, प्रधानमंत्री साहब कोरोना की आड़ लैके अपने आप को ताना शाना बन, लोकतंत्र लोगों ने वोट पाकर मतदान कमेटी के घर के उत्तों पैदा किए, देश की सरकार से देश का प्रधानमंत्री तू देश के लोगों की भावनावां तो उत्ते नहीं, देश के किसान की भावना तो उत्ते नहीं, मैं रिणी हूँ जो दो छोटा कि जे ऑर्डिनेंस कानून बन गए तो पंजाब के हरियाणा का किसान सब तो पहला बली का बकरा बनेगा, देश का किसान बेदबी ना होगा, जेडे कारपोरेट अडानी के अंबानी वर्गे है वो पहला पहला MSP तो वध कीमत देंगे। फर्ज कर लो मक्की की MSP 450 कणक की 200 ते पहला साल दो चार साल वो थानू 100-200 रुपया वध देंगे, फिर जो प्राइवेट सैक्टर के विचों आड़तीए पार हो गए प्राइवेट खरीदा पार हो गया तो फिर वो अपने असली रूप के आएंगे, वो तुहानू जिहड़ी तुसीं कणक 100 रुपये 20 रुपये किलो लैंदे हो 2100 रुपये क्विंटल या 2000 रुपये क्विंटल लैंदे हो, फिर वो अपनी मनमर्जी के नाल तुहानू 5000-6000 देश का किसान बेजमीना अधिकार परेड की निगाह पंजाब की उपजाऊ भूमि के उत्ते है। दोस्तों कि उपजाऊ भूमि कारपोरेट ने किवें अपने कब्जे च करनी, सो तुसी बड़ा हपड़ा मारिया, तुसी 300 किलोमीटर लंबी साइकिल यात्रा पंजाब के लोगों को जागरूक करने वास्ते 10 लाख तो वध परचे बन के लोगों को जागरूक किया अंदोलन तुरिया, तो जरनैल मंगल जी दस गए कि पहले दिन ਘੱਗਰ ਦਰਿਆ ਦੇ ਵਿੱਚੋਂ ਦੀ ਕਿਉਂਕਿ ਹਰਿਆਣੇ ਦੇ ਪੁਲਿਸ ਨੇ ਰੋਪਾ ਲਾ ਲਿਆ ਸੀ, ਆ ਬੈਠਿਆ ਮੇਰੇ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਯੋਧੇ ਤੇ ਨੌਜਵਾਨ ਜਿਨ੍ਹਾਂ ਨੇ ਘੱਗਰ ਦਰਿਆ ਪਾਰ ਕੀਤਾ, ਪੈਦਲ ਚੱਕ ਕੇ ਪਾਣੀ ਦੀ ਪਰਵਾਹ ਨਹੀਂ ਕੀਤੀ, ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਮੈਸੇਜ ਦਿੱਤਾ ਮੀਡੀਆ ਨੇ ਦੇਸ਼ ਦੇ ਲੋਕਾਂ ਨੂੰ ਮੈਸੇਜ ਦਿੱਤਾ ਕਿ ਲੋਕ ਇਸ ਕਦਰ ਕਿਸਾਨ ਅੰਦੋਲਨ ਦੇ ਨਾਲ ਜੁੜ ਚੁੱਕੇ ਆ, ਕੋਈ ਲੋਕ ਦੇਸ਼ ਦੀ ਕੇਂਦਰੀ ਸਰਕਾਰ ਕੋਈ ਹੀਲਾ ਵਰਤਵੇ ਕੋਈ ਹੱਥਕੰਡਾ ਵਰਤਵੇ ਇਹ ਅੰਦੋਲਨ ਇਤਿਹਾਸਕ ਹੋਏਗਾ। ਮੈਂ ਸਿੱਧਾ ਕਰਦਾ ਸਾਡੇ ਅੰਦੋਲਨ ਦੇ ਵਿੱਚ ਬੈਠੀਆਂ ਦਾ ਸਤਿਕਾਰਯੋਗ 90-90 ਸਾਲ ਤੋਂ ਵੱਧ ਉਮਰ ਦੀਆਂ ਮਾਤਾਵਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਜਿਨ੍ਹਾਂ ਨੇ ਆਪਣੇ ਪਿੰਡੇ ਦੇ ਉੱਤੇ ਪਰਸਰ ਦੀ ਹੰਡਾਈ ਹੈ, ਝੱਖੜ ਦੇ ਤੂਫਾਨ ਹੰਡਾਏ ਹੈ, ਮੀਂਹ ਹੰਡਾਏ ਹੈ ਤੇ ਅੱਜ 42 ਡਿਗਰੀ ਟੈਂਪਰੇਚਰ ਆਪਣੇ ਪਿੰਡੇ ਤੇ ਹੰਡਾ ਰਹੇ ਹੈ। ਨੂਰ ਮਹਿਲ ਨੇੜੇ ਇੱਕ ਭੈਣ ਆਈ ਸਾਡੇ ਕੋਲ, ਨੂਰ ਮਹਿਲ ਦੇ ਨੇੜੇ ਪਿੰਡ ਦੀ ਇੱਕ ਭੈਣ ਆਈ, ਉਹ ਕਹਿੰਦੀ ਭੈਣ ਵੀਰੇ ਮੇਰੀ ਮਾਂ ਦੀ ਉਮਰ 90 ਸਾਲ ਤੋਂ ਉੱਤੇ ਹੈ, ਪਰ
ਸਕੀਮਾਂ ਦੇਣ ਦੀ ਗੱਲ
ਦਾ ਗਾਵਾਂ ਫੜ ਕੇ ਪੁੱਛੋ ਜ਼ਰੂਰ ਕਿ ਆਪਣ ਦਾ ਸਰੋਤ ਦੱਸ ਕੇ ਤੇ ਜਿਹੜੇ ਸਾਡੇ ਨਾਲ ਵੋਟਾਂ ਮਟੋਰਨ ਵਾਸਤੇ ਵਾਅਦੇ ਕਰਨ ਲੱਗੇ ਇਹ ਬੜੇ ਥੁੱਕ ਨਾਲ ਨਹੀਂ ਪੱਕਦੇ ਬੜੇ ਘਿਓ ਦੇ ਨਾਲ ਪੱਕਦੇ ਆ ਆਪਣ ਦਾ ਸਰੋਤ ਦੱਸ ਸੋਰਸ ਆਫ ਇਨਕਮ ਦੱਸ ਵੋਟਾਂ ਤੈਨੂੰ ਪਾ ਦੇਵਾਂਗੇ ਤੂੰ ਦੱਸ ਕਿ 3 ਲੱਖ ਕਰੋੜ ਰੁਪਏ ਦਾ ਕਰਜ਼ਾ ਕਿਵੇਂ ਉਤਰੇਗਾ ਅੱਜ 300 ਯੂਨਿਟ ਫ੍ਰੀ ਬਿਜਲੀ ਦੇਣ ਵਾਲਿਆਂ ਨੂੰ ਸਵਾਲ ਕਰਦਾ ਪਿਛਲੇ 5 ਸਾਲ ਪਹਿਲਾਂ 2017 ਦੇ ਵਿੱਚ ਲੋਕ ਇਨਸਾਫ ਪਾਰਟੀ ਤੇ ਆਮ ਆਦਮੀ ਪਾਰਟੀ ਦਾ ਗਠਜੋੜ ਹੋਇਆ ਲੁਧਿਆਣੇ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਲੋਕ ਇਕੱਠੇ ਹੋਏ ਇੱਕ ਰੈਲੀ ਕੀਤੀ ਗਈ ਤੇ ਉਸ ਰੈਲੀ ਦੇ ਵਿੱਚ ਬਕਾਇਦਾ ਤੌਰ ਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਐਲਾਨ ਕੀਤਾ ਕਿ ਜਿਹੜਾ ਪਾਣੀ ਪੰਜਾਬ ਦਾ ਦਿੱਲੀ ਵਰਤ ਰਹੀ ਹੈ 0.2 MM ਮੈਂ ਉਹਦੀ ਕੀਮਤ ਪੰਜਾਬ ਨੂੰ ਭੇਜਾਂਗਾ ਮੈਂ ਉਹਦੀ ਕੀਮਤ ਪੰਜਾਬ ਨੂੰ ਭੇਜਾਂਗਾ ਅੱਜ 4 ਸਾਲ 6.5 ਮਹੀਨੇ ਦਾ ਅਰਸਾ ਹੋ ਗਿਆ ਅੱਜ ਕੀ ਪਾਣੀ ਦੀ ਕੀਮਤ ਆਈ ਤੁਹਾਨੂੰ ਮੈਂ ਬੇਨਤੀ ਕਰਦਾ ਕੇਜਰੀਵਾਲ ਸਾਹਿਬ ਤੁਸੀਂ ਚੰਗੇ ਕੰਮ ਕਰਦੇ ਹੋ ਦਿੱਲੀ ਵਾਸਤੇ ਤੁਹਾਡੀ ਤਾਰੀਫ ਹੈ ਪ੍ਰਸ਼ੰਸਾ ਪਰ ਪੰਜਾਬ ਦੇ ਪੰਜਾਬੀਆਂ ਦੇ ਨਾਲ ਧਰੋ ਨਾ ਕਮਾਓ ਅਸੀਂ ਤੁਹਾਡਾ ਕੁਛ ਨਹੀਂ ਮਾੜਾ ਕੀਤਾ ਤੁਸੀਂ ਆਪਣੀ ਸਰਕਾਰ ਦੇ ਵਿੱਚ ਹਿਮਾਚਲ ਪ੍ਰਦੇਸ਼ ਤੋਂ ਦਿੱਲੀ ਪਾਣੀ ਲੈਂਦੀ ਹੈ ਤੁਸੀਂ 21 ਕਰੋੜ ਰੁਪਇਆ ਹਿਮਾਚਲ ਨੂੰ ਪਰ ਈਅਰ ਹਰ ਸਾਲ ਪਾਣੀ ਦੀ ਕੀਮਤ ਦਿੰਦੇ ਹੋ ਅਸੀਂ ਉਹ ਲੋਕ ਜਿਨ੍ਹਾਂ ਨੇ 2014 ਦੇ ਵਿੱਚ ਆਮ ਆਦਮੀ ਪਾਰਟੀ ਦੀ ਲੋਕ ਸਭਾ ਦੇ ਵਿੱਚ ਜੜ ਲਈ 4 ਮੈਂਬਰ ਪਾਰਲੀਮੈਂਟ ਪੰਜਾਬ ਤੋਂ ਜਿਤਾ ਕੇ ਭੇਜੇ ਜਦ ਤੇ ਬਾਕੀ ਦੇਸ਼ ਦੇ ਵਿੱਚ ਤੁਹਾਡਾ ਸਫਾਇਆ ਅਸੀਂ ਤੁਹਾਡਾ ਕੀ ਮਾੜਾ ਕੀਤਾ ਅਸੀਂ ਕੀ ਮਾੜਾ ਕੀਤਾ ਜੇ ਤੁਸੀਂ ਸਾਨੂੰ ਪਾਣੀ ਦੀ ਕੀਮਤ ਭੇਜਦੇ ਹੋ ਤੇ ਫਿਰ ਜਿਹੜਾ 16 ਲੱਖ ਕਰੋੜ ਰੁਪਇਆ ਇਕੱਲੇ ਰਾਜਸਥਾਨ ਵੱਲ ਪਾਣੀ ਦਾ ਸਾਡਾ ਖੜਾ ਪੰਜਾਬ ਦਾ ਤੇ ਅਸੀਂ ਉਹ ਦਰਵਾਜ਼ਾ ਖੋਲ ਸਕਦੇ ਹਾਂ ਇਹ ਕਹਿ ਸਕਦੇ ਹਾਂ ਕਿ ਦਿੱਲੀ ਤੋਂ ਪਾਣੀ ਦੀ ਕੀਮਤ ਵਸੂਲ ਕਰ ਲਈ ਹੈ ਤੇ ਰਾਜਸਥਾਨ ਵਾਲਿਓ 16 ਲੱਖ ਕਰੋੜ ਰੁਪਇਆ ਵੱਖੋ ਪੰਜਾਬ ਦੇ ਖਜ਼ਾਨੇ ਵਿੱਚ ਨਹੀਂ ਪਾਣੀ ਨਹੀਂ ਮਿਲੇਗਾ ਤੁਹਾਨੂੰ ਤੇ ਜੇ 16 ਲੱਖ ਕਰੋੜ ਰੁਪਇਆ ਤੁਹਾਡੇ ਕੋਲ ਆਉਂਦਾ ਮੈਂ ਵਾਅਦਾ ਕਰਦਾ ਜਿੱਥੇ ਸੰਗਤ ਬੈਠੀ ਹੈ ਉੱਥੇ ਗੁਰੂ ਹੈ ਮੈਂ ਵਾਅਦਾ ਕਰਦਾ ਤੁਹਾਡੇ ਨਾਲ ਜਿੱਦਣ ਪੰਜਾਬ ਨੂੰ ਪਾਣੀ ਦੀ ਕੀਮਤ ਮਿਲਣੀ ਸ਼ੁਰੂ ਹੋ ਗਈ ਤੁਸੀਂ ਆਪਣੇ ਬੱਚੇ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਅੰਦਰ ਲਵਲੀ ਯੂਨੀਵਰਸਿਟੀ ਦੇ ਅੰਦਰ ਕਾਨਵੈਂਟ ਸਕੂਲਾਂ ਦੇ ਅੰਦਰ ਆਪਣੇ ਬੱਚੇ ਪੜ੍ਹਾਇਓ ਸਰਕਾਰੀ ਖਰਚੇ ਦੇ ਉੱਤੇ ਵੀ ਸਰਕਾਰ ਪੇ ਕਰੂਗੀ ਜਿੱਦਣ ਪਾਣੀ ਦੀ ਕੀਮਤ ਆ ਗਈ ਮੈਂ ਸੋਰਸ ਆਫ ਇਨਕਮ ਬਣਾਉਣ ਲੱਗਿਆ ਤੁਹਾਨੂੰ ਕਿਸਾਨ ਅੰਦੋਲਨ ਵਾਸਤੇ ਸਮਰਪਿਤ ਆ ਅਸੀਂ ਪੰਜਾਬ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ ਪੰਜਾਬ ਦੀ ਹੋਂਦ ਦੀ ਲੜਾਈ ਲੜ ਰਹੇ ਹਾਂ ਤੇ ਮੈਂ ਵਚਨ ਦਿੰਦਾ ਕਿ ਜਿੱਦਣ ਪਾਣੀ ਦੀ ਕੀਮਤ ਮਿਲਣੀ ਸ਼ੁਰੂ ਹੋ ਗਈ ਤੁਸੀਂ ਆਪਣਾ ਤੇ ਆਪਣੇ ਪਰਿਵਾਰਾਂ ਦਾ ਰਾਜ ਅਪੋਲੋ ਤੇ ਫੋਟੇ ਸਵਾਰਕੇ ਪ੍ਰਾਈਵੇਟ ਹਸਪੀਟਲਾਂ ਤੋਂ ਕਰਾਇਓ ਤੁਹਾਡੇ ਇਲਾਜ ਦਾ ਪ੍ਰਾਈਵੇਟ ਹਸਪੀਟਲਾਂ ਦੇ ਬਿੱਲ ਸਰਕਾਰ ਭਰਿਆ ਕਰੇਗੀ ਤੁਹਾਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਆ ਬਿਜਲੀ ਦਾ ਲਾਭ ਪਾਉਂਦੇ ਆ ਤੁਸੀਂ 200 ਤੁਸੀਂ 300 ਯੂਨਿਟ ਕਹਿੰਦੇ ਹੋ ਪੰਜਾਬ ਦੇ ਅੰਦਰ ਪਾਣੀ ਤੋਂ ਬਿਜਲੀ ਫ੍ਰੀ ਕੰਮ ਆ ਤੁਹਾਨੂੰ ਬਿਜਲੀ ਦਾ ਬਿੱਲ ਦੇਣ ਦੀ ਲੋੜ ਨਹੀਂ ਤੁਸੀਂ ਭਾਵੇਂ 300 ਯੂਨਿਟ ਵਰਤ ਲਿਆ ਤੇ ਭਾਵੇਂ 3000 ਯੂਨਿਟ ਵਰਤ ਲਿਓ ਇਹ ਸੋਰਸ ਆਫ ਇਨਕਮ ਬਣਾ ਰਹੇ ਆ ਤੁਹਾਨੂੰ ਦਿੱਤੀ 750 ਰੁਪਇਆ ਪੈਨਸ਼ਨ 4.5 ਸਾਲ ਨਵੀਂ ਪੌਪ ਦੇਣ ਤੋਂ ਬਾਅਦ 4.5 ਸਾਲ ਨਵੀਂ ਪੌਪ ਦੇਣ ਤੋਂ ਬਾਅਦ ਹੁਣ ਕਹਿੰਦੇ 1500 ਹਜੇ ਮਿਲੀ ਤੇ ਨਹੀਂ 1500 ਹੁਣ 1500 ਦੇ ਆਏ ਵਾਅਦਾ ਕੀਤਾ ਸੀ 2500 ਦਾ ਮੈਂ ਵਚਨ ਕਰਦਾ ਤੁਹਾਡੇ ਨਾਲ ਜਿੱਦਾਂ ਪੰਜਾਬ ਨੂੰ ਪਾਣੀ ਦੀ ਕੀਮਤ ਮਿਲਣ ਲੱਗ ਗਈ ਵਿਧਵਾ ਬਜ਼ੁਰਗਾਂ ਦੀ ਪੈਨਸ਼ਨ ਅੰਗ ਹਿਡਾਰੀ ਪੈਨਸ਼ਨ ਪ੍ਰਤੀ ਮਹੀਨਾ 10000 ਰੁਪਇਆ ਤੁਹਾਡੇ ਖਾਤੇ ਦੇ ਵਿੱਚ ਆਇਆ ਕਰੂ ਇਹ ਗੱਲਾਂ ਇਹ ਸ਼ਕੂਫੇ ਨਹੀਂ ਮੈਂ ਦੱਸ ਰਿਹਾ ਕਿ ਹਰ ਸੂਬੇ ਦੇ ਕੋਲ ਕੁਦਰਤ ਨੇ ਕੋਈ ਨਾ ਕੋਈ ਤਾਰ ਦਿੱਤੀ ਆ ਕਿਸੇ ਨੂੰ ਕੋਲਾ ਕਿਸੇ ਨੂੰ ਲੋਹਾ ਕਿਸੇ ਨੂੰ ਕੋਈ ਤਾਰ ਕਿਸੇ ਨੂੰ ਸਾਗਵਾਨ ਦੀ ਲੱਕੜ ਪੂਰੀ ਦੁਨੀਆ ਦੇ ਅੰਦਰ ਕੋਈ ਸੂਬਾ ਕੁਦਰਤ ਵੱਲੋਂ ਦਿੱਤੀ ਹੋਈ ਦਾਤ ਫ੍ਰੀ ਕੇ ਨਹੀਂ ਦਿੰਦਾ ਬਦਕਿਸਮਤੀ ਹੈ ਸਾਡੀ ਬਦਕਿਸਮਤੀ ਹੈ ਓਏ ਬਦਕਿਸਮਤੀ ਸਾਡੀ ਹੈ ਦੋਸਤੋ ਕਿ ਸਾਡਾ ਪਾਣੀ 1947 ਤੋਂ ਬਾਅਦ ਲਗਾਤਾਰ ਕੱਟਿਆ ਜਾ ਰਿਹਾ 1947 ਤੋਂ ਪਹਿਲਾਂ ਪੰਜਾਬ ਨੂੰ ਗੋਰਿਆਂ ਦੀ ਹਕੂਮਤ ਪੈਸੇ ਦੇ ਕੇ ਕਾਬੂ ਕਰਾਲ ਦੇ ਚੱਲੀਏ ਮਹਾਰਾਜਾ ਗੰਗਾ ਸਿੰਘ ਬੀਕਾਨੇਰ ਦੇ ਅਸਤ ਦਾ ਰਾਜਾ ਔਰ ਪੰਜਾਬ ਦੀ ਸਰਕਾਰ ਨੂੰ ਪਾਣੀ ਦੀ ਕੀਮਤ ਦੇ ਕੇ ਪਾਣੀ ਲੈ ਕੇ ਜਾਇਆ ਕਰਦਾ ਸੀ ਕੈਪਟਨ ਅਮਰਿੰਦਰ ਸਿੰਘ ਦਾ ਦਾਦਾ
ਗੋਰਿਆਂ ਦੀ ਸਰਕਾਰ ਨੂੰ ਪੈਸੇ ਲਾ ਕਰਕੇ ਪਾਣੀ ਲਿਆ, ਪਾਣੀ ਕੀਮਤ ਦੇ ਕੇ ਪਾਣੀ ਲਿਆ। ਅੱਜ ਸਾਡੀ ਕਿਸਮਤ ਨੂੰ ਭੋਲਣ ਲੱਗ ਗਿਆ। ਤੁਹਾਡੇ ਕੋਲ ਲੀਡਰਾਂ ਨੇ ਆਉਣਾ, ਪ੍ਰਚਾਰ ਕਰਿਓ ਜਾ ਕੇ ਜਿੱਥੇ ਕਿਸਾਨ ਸਾਡੀ ਜਾਨ ਆ, ਪੰਜਾਬ ਆਪਣੀ ਹੋਣ ਦੀ ਲੜਾਈ ਲੜ ਰਿਹਾ, ਪੰਜਾਬ ਦੇ ਕਿਸਾਨ ਨੂੰ ਬਚਾਉਣ ਵਾਸਤੇ ਪਾਣੀ ਦੀ ਜ਼ਰੂਰਤ ਆ। ਜੇ ਇਸੇ ਤਰੀਕੇ ਟਿਊਬਾਂ ਦੁਆਰਾ ਧਰਤੀ ਵਾਲਾ ਪਾਣੀ ਮਜ਼ਬੂਰੀ ਵੱਸ ਖਿੱਚਦੇ ਰਹੇ ਤੇ ਆਉਣ ਵਾਲੇ 15-20 ਸਾਲਾਂ ਦੇ ਵਿੱਚ ਪੰਜਾਬ ਰੇਗਰ ਕਿਸਾਨ ਬਣ ਜਾਏਗਾ, ਮਾਲੂ ਸਭ ਬਣ ਜਾਏਗਾ, ਕਿੱਥੋਂ ਫਸਲ ਲਾਵਾਂਗੇ। ਪ੍ਰਚਾਰ ਕਰੋ, ਕੋਈ ਫੋਰਸ ਆਫ ਇੰਡੋ ਕੁਦਰਤ ਨੇ ਸਾਨੂੰ ਸਭ ਤੋਂ ਮੇਰੀ ਮਕਸਦ ਕੀਤੀ ਆ ਪਾਣੀ ਦੀ। ਬੁੱਧੀਮਾਨ ਲੋਕ ਜਿਹੜੇ ਭਵਿੱਖ ਦੀਆਂ ਜਾਣਦੇ ਆ, ਉਹ ਕਹਿੰਦੇ ਆ ਕਿ ਦੋ ਸੰਸਾਰ ਯੁੱਧਾਂ ਹੋ ਚੁੱਕੀਆਂ ਨੇ। ਜੇ ਤੀਜੀ ਸੰਸਾਰ ਯੁੱਧ ਹੋਈ ਉਹ ਕਿਸੇ ਹੋਰ ਮੁੱਦੇ 'ਤੇ ਨਹੀਂ ਹੋਣੀ, ਪਾਣੀਆਂ ਨੂੰ ਲੈ ਕੇ ਹੋਣੀ ਆ। ਪਾਣੀ